ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਹਾਜ਼ਰ ਹਾਂ ਜੀ ਇੱਕ ਲੱਕੜ ਦੀ ਪੇਟੀ ਲੈ ਕੇ, ਸਾਗਵਾਨ ਦੀ ਲੱਕੜ ਦੇ ਵਿੱਚ ਵਿਨੀਅਰ ਟੀਕ ਨਾਲ ਤਿਆਰ। ਚੈੱਕ ਕਰੋ ਜੀ ਕੁਆਲਿਟੀ, ਪੁਰਾਣੇ ਜ਼ਮਾਨੇ ਦੀ ਪੇਟੀ ਜੋ ਕਿ ਆਪਾਂ ਨਵੀਂ ਤਿਆਰ ਕੀਤੀ ਹੈ। ਲੁਧਿਆਣੇ ਇਹ ਡਿਲੀਵਰ ਹੋਣੀ ਹੈ। ਕੁਆਲਿਟੀ ਚੈੱਕ ਕਰੋ ਜੀ, ਫੁੱਲ ਮਜ਼ਬੂਤ। ਸਾਗਵਾਨ ਦਾ ਰੇਸ਼ਾ ਵੀ ਦੇਖ ਲਓ, ਸਾਹਮਣੇ ਹੈ ਤੁਹਾਡੇ। ਤੇ ਬਾਕੀ ਆ ਢੱਕਣ ਖੋਲਿਆ ਦੇਖੋ, ਅੰਦਰ ਇਹਦੇ ਲੱਗਣਾ ਜੀ ਕੱਪੜਾ, ਵੈਲਵਟਨ ਕੱਪੜਾ ਲਾ ਕੇ ਅੰਦਰੋਂ ਇਹਨੂੰ ਤਿਆਰ ਕਰਾਂਗੇ। ਬਾਹਰੋਂ ਅੱਜ ਇਹ ਪਾਲਿਸ਼ ਤੇ ਲੱਗ ਰਹੀ ਹੈ, ਪਾਲਿਸ਼ ਸਟਾਰਟ ਹੋ ਜਾਣੀ ਅੱਜ ਇਹਦੀ। ਸੋ ਕਮੈਂਟ ਕਰਕੇ ਦੱਸੋ ਕਿਵੇਂ ਲੱਗਿਆ ਕੰਮ, ਤੇ ਵੀਡੀਓ ਨੂੰ ਕਰ ਦਿਓ ਲਾਈਕ, ਕਮੈਂਟ ਤੇ ਸ਼ੇਅਰ। ਬਾਕੀ ਜੇ ਸਾਡਾ ਕੰਮ ਵਧੀਆ ਲੱਗਦਾ ਤਾਂ ਸਾਡਾ ਪੇਜ ਤੇ YouTube ਚੈਨਲ ਵੀ ਫੋਲੋ ਕਰ ਲਓ। ਇੱਧਰ ਆਪਣਾ ਟਾਲੀ ਦਾ ਸੰਦੂਕ ਹੋ ਰਿਹਾ ਜੀ ਤਿਆਰ, ਇਹ ਵੀ ਪਾਲਿਸ਼ ਤੇ ਲੱਗਿਆ ਹੋਇਆ। ਦੇਖੋ ਠੰਡ ਜ਼ਿਆਦਾ ਹੈ, ਅੱਗ ਮਚਾ ਕੇ ਇਹਨੂੰ ਸੁਕਾ ਕੇ ਕੰਮ ਕਰ ਰਹੇ ਹਾਂਗੇ। ਦੇਖੋ ਕਿਵੇਂ ਲੱਗਦੀ ਹੈ ਜੀ ਕੁਆਲਿਟੀ ਕੰਮ ਦੀ। ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤੇ ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਕਰ ਲਓ ਜੀ। ਧੰਨਵਾਦ।